ਤੇ ਹੁਣ ਗੱਲ ਦੋ ਟੁਕ ਬਿਆਨਾਂ ਦੀ, ਜਿਸ ਵਿੱਚ ਅੱਜ ਆਹਮੋ ਸਾਹਮਣੇ ਨੇ ਕਾਂਗਰਸੀ ਵਿਧਾਇਕ ਰਾਜਕੁਮਾਰ ਵੇਰਕਾ ਤੇ ਸੀਨੀਅਰ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ। ਖੇਤ ਕੋ ਕਿਸਾਨ ਕਾ ਔਰ ਰੇਤ ਜਥੇਦਾਰੋਂ ਕੀ ਯੇ ਬੰਦ ਕੀਆ ਜਾਏਗਾ ਔਰ ਜਿਸ ਕੀ ਜ਼ਮੀਨ ਵਹੀ ਉਸਕੀ ਰੇਤ ਵਹੀ ਮਾਲਕ ਵਹੀ ਬੇਚੇ ਔਰ ਸਸਤਾ ਬਿਕੇਗਾ ਔਰ ਆਜ ਕੇ ਬਾਅਦ ਤੋ ਆਪ ਦੇਖੇਂਗੇ ਕਿ ਯੇ ਗਰੀਬ ਕੋ ਮਕਾਨ ਬਨਾਨਾ ਔਰ ਡਿਵੈਲਪਮੈਂਟ ਕੇ ਕਾਮ ਮੇ ਰੇਤ ਕਾ ਜੋ ਕਾਮ ਹੈ ਵੋ ਬਹੁਤ ਸਸਤਾ ਹੋਗਾ ਔਰ ਹਮਾਰਾ ਪੂਰਾ ਧਿਆਨ ਪੂਰਾ ਫੋਕਸ ਪੇ। ਤੇ ਰੇਟ ਦੇਖ ਲਓ ਇਹਨਾਂ ਦਿਨਾਂ 'ਚ ਜਿਹੜੇ ਰੇਤਾ ਦੇ ਨੇ ਜਾਂ ਕ੍ਰੈਸ਼ਰ ਦੇ ਨੇ ਉਹ ਕਿੱਥੋਂ ਕਿੱਥੇ ਚਲੇ ਗਏ ਨੇ, ਮਤਲਬ ਕਿਉਂਕਿ ਇਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ, ਨੀਤੀ ਬਣਾਉਣੀ ਨਹੀਂ ਆਉਂਦੀ, ਕੰਮ ਕਰਨਾ ਨਹੀਂ ਆਉਂਦਾ। ਅਸੀਂ ਕਹਿੰਦੇ ਹਾਂ ਨੀਤੀ ਬਣਾਓ ਔਰ ਲੋਕਾਂ ਨੂੰ ਜਿੰਨੇ ਵੀ ਘੱਟ ਤੋਂ ਘੱਟ ਰੇਟ 'ਤੇ ਇਹ ਚੀਜ਼ਾਂ ਉਪਲਬਧ ਹੋ ਸਕਦੀਆਂ ਨੇ ਕਰਵਾਉਣੀਆਂ ਚਾਹੀਦੀਆਂ ਨੇ, ਪਰ ਕਿਉਂਕਿ ਨੀਅਤ ਸਾਫ਼ ਨਹੀਂ। ਤੁਸੀਂ ਪੰਜਾਬ ਹਰਿਆਣਾ ਹਿਮਾਚਲ ਹਮੇਸ਼ਾ ਗਰਾਊਂਡ ਜ਼ੀਰੋ ਤੋਂ ਹੁਕਮਰਾਨਾਂ ਦੀ ਤੱਕ ਜਿਹੜੀ ਹੈ ਆਵਾਜ਼ ਪਹੁੰਚਾਉਂਦਾ ਰਿਹਾ, ਮਾਈਨਿੰਗ ਦੇ ਮਾਫੀਆ ਦੀ ਗੱਲ ਹੋਵੇ, ਕੇਬਲ ਮਾਫੀਆ ਦੀ ਗੱਲ ਹੋਵੇ, ਜੀ ਪੰਜਾਬ ਹਰਿਆਣਾ ਹਿਮਾਚਲ ਲਗਾਤਾਰ ਉਸ ਦੀ ਕਵਰੇਜ ਕਰਦਾ ਰਿਹਾ ਅਤੇ ਹਰ ਜਿਹੜੀ ਹੈ ਬੁਰਾਈ ਹੈ ਉਸ ਦੇ ਉੱਪਰ ਲਗਾਤਾਰ ਅਸੀਂ ਇਹ ਚੀਜ਼ ਦਿਖਾਈ ਹੈ ਅਤੇ ਤਾਂ ਹੀ ਜਿਹੜੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੀ ਹੈ ਅਤੇ ਕਾਰਵਾਈ ਦੀ ਗੱਲ ਹੁਣ ਕੀਤੀ ਜਾ ਰਹੀ ਹੈ। ਅਤੇ ਇਹੀ ਵਜ੍ਹਾ ਕਿ ਜੀ ਪੰਜਾਬ ਹਰਿਆਣਾ ਹਿਮਾਚਲ 33.6 ਟਾਈਮ ਸਪੈਂਡ ਅਤੇ 59.6 ਸ਼ੇਅਰ ਦੇ ਨਾਲ ਨੰਬਰ 1 ਹੈ ਅਤੇ ਲਗਾਤਾਰ ਲੋਕਾਂ ਦੀ ਪਹਿਲੀ ਪਸੰਦ ਬਣਿਆ ਹੋਇਆ।